Hi guys, this is day 3 of the game of the middle of the 6 games. Now we're just walking to see the shops and There is football ground. They're playing football. there's one behind. There's another one behind it. Hi guys, we're walking To the Milla, to the SIG games. and that way. And have been grinding. That's why like too much. That's why there's mud here. And after we need a walking to get Bye. Hi guys, look at the view of the mountain. It's so pretty. Oh, they can sona view. Japros. When the sunset goes out, it will look more pretty. Punjabi ਚ ਵੀ ਬੋਲੋ I can know from a view. ਕੀ ਆ ਇਹ Mountains. ਕੀ ਆ Pahar. ਕੀ Pahar. ਇੱਧਰ ਨੂੰ ਕਰ Pahar. ਹਾਂ ਪਹਾੜ ਆ ਗਰਾਊਂਡ ਆ ਵੀ ਗਰਾਊਂਡ ਆ ਸਾਰੇ ਪਤਾ ਨਹੀਂ ਕੀ ਸਟੇਡੀਅਮ ਟਾਈਪ ਸਟੇਡੀਅਮ ਪਤਾ ਨਹੀਂ ਹਜੇ ਬਹੁਤ ਗੇਮਸ ਹੁੰਦੀਆਂ ਗੇਮਸ Guys, there's a banana farm on the mountain. ਬਨਾਨਾ ਫਾਰਮਸ I mean a banana farm. Fruit farm. ਕੀ ਆ ਇਹ It's a fruit farm. ਬਨਾਨਾ ਫਾਰਮਸ Banana farms. Banana farm, yeah. ਹੈ Banana farm. Yeah. ਆ ਵਾਲੇ ਹੈ ਨਾ No, I have to Let's jump in there. ਹਾਂ ਹਾਂ ਪਲੇਟਾਂ ਦੀ ਮੈਨੂੰ ਸੰਗਾ ਭਾਜੀ ਆ ਗਿਆ ਭਾਜੀ ਹੁਣੀ ਵੀ ਆ ਗਿਆ ਮਿਲ ਗਿਆ ਮਿਲਣੇ ਮੈਨੂੰ ਜਾਣਦਾ ਹੈ ਮੈਨੂੰ ਆ Guys, now we are drinking jar. See drop in there. Then we might go to the shops. ਕਿੰਨੇ ਲੱਡੂ ਖਾ ਗਿਆ हैंड पेंटिंग Yeah. Hey, yeah. Yeah, there you go, 1 or 2.
Hey, yeah, 2, 1. Yep. ਕਰਦੇ ਰਹੀ ਹੋ ਨੋ ਹਾਈ ਗਾਇਜ਼, ਅਸੀਂ ਉੱਥੇ ਮੈਂ ਕਬੱਡੀ ਦੇਖ ਰਹੀ ਸੀ ਬੈਠ ਕੇ ਚੇਅਰਾਂ ਦੇ ਬਾਹਰ। ਪਰ ਫਿਰ ਮੀਂਹ ਪੈਣ ਲੱਗ ਪਿਆ, ਹੁਣ ਹਜੇ ਵੀ ਪੈਂਦਾ। ਫਿਰ ਅਸੀਂ ਕੈਬਿਨ ਦੇ ਵਿੱਚ ਆ ਗਏ। ਫਿਰ ਹੁਣ ਅਸੀਂ ਇੱਦਾਂ ਕਬੱਡੀ ਦੇਖ ਰਹੇ ਹਾਂ। Hi guys, it was raining, so we go in here and look at the view. We were sitting here, look at the room. ਗੁੱਗੀ So we are in the cabin now Yeah, because outside was rain. raining. So we came inside. We watching game kabaddi match in the cabin. We are in the cabin. The match is going on. Rain is stopped now. Yes. It's ਮੀਂਹ stopped. ਬੰਦ ਹੋ ਗਿਆ ਹੁਣ. Yeah. But it's kind of like good. ਇੱਦਾਂ ਲੱਗਦਾ ਕਿ ਫੇਰ ਵੀ ਆ ਸਕਦਾ ਆ. But it might come. Awesome. ਉਹਦੇ ਫੁੱਫੜ ਇਹਨੂੰ ਨਹੀਂ ਪਤਾ. ਪੈਨ ਪੁੱਤ ਕਿੱਦਾਂ ਫੜੀਦਾ ਪੈਨ? ਪੈਨ ਫੜ ਕਿੱਦਾਂ ਫੜਦਾ ਹੁੰਦਾ? ਪੈਨ ਕਿੱਦਾਂ ਫੜਦਾ ਹੁੰਦਾ? ਫੜ. ਬਸ ਇਸ ਗੁੱਡ तेरा मैं नहीं करना. ਵੈਰੀ ਗੁੱਡ ਵੈਰੀ ਗੁੱਡ ਉੱਪਰ ਤੱਕ ਨਹੀਂ, ਉੱਪਰ ਤੱਕ. ਚਲੋ ਉਹਨੂੰ ਬਸ ਕਰ
इधर लिख Yeah, next one. Okay. अरे ना लैंड जमीन है ना जमीन में पैदा बनाओगे ना ओके जस्ट गो लाइक गुड वेरी गुड वेरी गुड गुड कलर पहला इजल चल डे 3 So This is last day of Sikh-Nur. This is last day of Sikh Games again, and now we just Mela. हम लोग का इंडोर स्टेडियम करने लगा जब मैच लेने लेने जलंधर पूरा पिंड यार रोड पे पैदा से दूर है ना कि आपको निकल गया हां रेत बंद कर लिया पिंड भी था है दूध बड़ा अन्य आदमी को मारी डैडी ਨੂੰ ਬੁਲਾ ਕੋਲ ਡੈਡਾ ਸੂਟਾਂ ਦੀਆਂ ਦੁਕਾਨਾਂ ਪੰਜਾਬੀ ਜੁੱਤੀਆਂ ਜੁਐਲਰੀ
ਇਹ ਸਮਝ ਆਉਂਦੀ ਹੈ ਸਾਰਿਆਂ ਨੂੰ? ਉਹ ਜੱਪ ਲੋ ਰਹੀ ਪੰਜਾਬ ਪੰਜਾਬੀ ਆ, ਪੰਜਾਬੀ ਬੋਲੀ ਦੀ ਗੱਲ ਕਰਾਂਗੇ ਆਪਾਂ। ਪੰਜਾਬ ਨਾਲ ਥੋੜਾ ਬੱਚਿਆਂ ਨੂੰ ਸਾਡੀ ਕੋਸ਼ਿਸ਼ ਹੁੰਦੀ ਹੈ ਪੰਜਾਬੀ ਦਾਇਰੇ ਦੇ ਵਿੱਚ ਰਹਿ ਕੇ ਆਪ ਜੀ ਦੀ ਸੇਵਾ ਕਰੀਏ। ਸੋ ਬੱਚੇ ਕਹੀ ਜਾਂਦੇ ਸੀ ਤੁਸੀਂ ਮਾਈਕ ਸਾਨੂੰ ਦੇ ਦਿਓ, ਅਸੀਂ ਟਰੋਫੀਆਂ ਕਰਨੀਆਂ। ਇਹ ਸਾਡੀ ਪੰਜਾਬੀ ਦੀ ਘਾਟ ਹੈ, ਟਰੋਫੀਆਂ ਕਰੀਦੀਆਂ ਨਹੀਂ, ਸਨਮਾਨ ਮਿਲਦੇ ਹੁੰਦੇ। ਅਸੀਂ ਬੱਚਿਆਂ ਨੂੰ ਸਿਖਾਓਗੇ ਪਤਾ ਲੱਗੇਗਾ। ਸਾਨੂੰ ਮਾਈਕ ਦੇ ਦਿਓ, ਅਸੀਂ ਟਰੋਫੀਆਂ ਕਰਨੀਆਂ। ਸੋ ਇਸ ਕਰਕੇ ਜੇ ਤੁਸੀਂ ਪੰਜਾਬੀਅਤ ਨਾਲ ਜੋੜੋਗੇ, ਮੈਨੂੰ ਲੱਗਦਾ ਹੈ ਪੰਜਾਬ ਹੋਰ ਤਰੱਕੀ ਕਰੇਗਾ। ਕਿਉਂਕਿ ਅੱਜ ਜੇ ਪੰਜਾਬ ਵਾਸਤੇ ਤੁਹਾਡਾ ਜਿਹੜੀ ਮਿਹਨਤ ਮੁਸ਼ਕਲ ਇੱਥੇ ਪੰਜਾਬ ਦੇ ਵਿੱਚ ਨਵਾਂ ਪੰਜਾਬ ਸਿਰਜਿਆ ਹੈ, ਵਿਦੇਸ਼ਾਂ ਦੇ ਵਿੱਚ ਤੁਹਾਡਾ ਬੱਚਾ ਵਸਦਾ ਹੈ, ਕਿ ਆਪਣੇ ਨਾਂ ਤੇ ਤਾਲੀ। ਇਹ ਕੌਣ ਆ? ਸੋ ਆਪਣੀਆਂ ਜ਼ਿੰਮੇਵਾਰੀਆਂ ਨੂੰ ਤੁਸੀਂ ਕਿਹੜਾ ਪਹਿਚਾਨਿਆ, singer ਹੈ? ਮਿਹਨਤ ਕੀਤੀ ਹੈ। ਜੇ ਉੱਥੇ ਵਾਲਾ ਪੰਜਾਬ ਵਸਦਾ ਹੈ, NRI ਵੀਰਾਂ ਭੈਣਾਂ ਮਾਤਾਵਾਂ ਦਾ ਕਰਕੇ ਵਸਦਾ, ਤੁਸੀਂ ਬਹੁਤ ਮਿਹਨਤ ਮੁਸ਼ਕਲ ਕਰਕੇ ਪੰਜਾਬ ਦਾ ਸਿਰ ਹੋ ਲੱਖ ਦਰਦੀ ਡਾਰ ਮੁਗਦਾ ਪੀਆਂ ਦਿਓ, ਇੱਥੇ ਉੱਥੇ ਪੱਕ ਰੱਖੇ ਵੈਗਰੂ ਜੀ ਦੀ ਕਲਾ, ਤੇ ਕਿਸੇ ਪਾਸੇ ਜਿੱਤਿਆ ਨਹੀਂ ਜਾਂਦਾ ਸੰਸਾਰ। ਕਿਸੇ ਪਾਸੇ ਜਿੱਤਿਆ ਨਹੀਂ ਜਾਂਦਾ ਸੰਸਾਰ। ਕੋਈ ਆਪਣੇ ਨਾਂ ਤੇ, ਆਪਣੇ ਪੰਜਾਬ ਦੇ ਨਾਂ ਤੇ, ਪੰਜਾਬੀਅਤ ਨਾਂ ਤੇ ਕੋਈ ਜ਼ੋਰਦਾਰ ਹੱਥ ਉੱਪਰ ਕਰਕੇ ਤਾੜੀ ਮਾਰੇ ਲੋਕਾਂ ਨੂੰ ਹੁੰਦੇ ਹਜ਼ਾਰਾਂ ਸੁਣ ਲਈਏ। ਹੁਣ ਤਾਂ ਫੇਰ ਸੁਣਾਇਆ ਜਾਂਦਾ ਹੈ ਤੁਹਾਡੇ ਵਰਗੇ ਦੱਸ ਕੇ ਸਾਨੂੰ ਚਾਹਣ ਵਾਲੇ ਵਰਗੇ ਸਾਡਾ ਉਹਨਾਂ ਦੋਨੋਂ ਸੰਪੂਰਨ ਸੁਣ ਕੇ ਜਰਾ ਗੱਲ ਵੱਡੇ ਛੋਟਿਆਂ ਦਾ ਸਤਿਕਾਰ ਆਉਣਾ ਚਾਹੀਦਾ। Under 9 winners mixed. Under 9 mixed, please. Equal pair. Again, under 9, new farm. Another one. The new farm, the under 9, under 7, under What they 15, doing? under 18, What under they doing now? 21, under 45, over 63, ਸਾਰੇ winner ਹੁੰਦੇ ਆ ਜਦੋਂ ਮਰਜ਼ੀ ਪੁੱਛ ਲਓ। ਬੜਾ ਵਧੀਆ ਕਲੱਬ ਹੈ ਜੀ। Giving prize. ਔਰ ਖੁਸ਼ੀ ਦੀ ਗੱਲ ਹੈ ਇਹ ਜਿਹੜੇ ਮੁੰਡੇ winner. ਤੁਹਾਡੇ ਸਾਹਮਣੇ ਖੜੇ ਆ ਨਾ To the ਕੁੜੀਆਂ, winners team. ਇਹਨਾਂ ਦੇ ਬਾਬੇ ਤੇ ਦਾਦੀਆਂ ਵੀ ਵਿੱਚੇ ਖੇਡ ਦੇ ਨਾਲ, ਇਹਨਾਂ ਦੇ ਬਾਬੇ ਔਰ ਦਾਦੀਆਂ। ਥੈਂਕ ਯੂ। ਇੰਨੀ ਖੁਸ਼ੀ ਦੀ ਗੱਲ ਹੈ, ਨਿਊ ਫਾਰਮ ਇੰਨਾ ਪੁਰਾਣਾ ਕਲੱਬ ਹੈ ਔਰ ਤਕਰੀਬਨ ਤੀਜੀ ਜਨਰੇਸ਼ਨ ਹੋ ਗਈ ਹੈ ਇਹਨਾਂ ਦੀ। ਥੈਂਕ ਯੂ ਸਾਬੀ ਭਾਈ ਆਪਣੇ ਤੋਂ ਪਹਿਲਾਂ ਨਾਲ ਮੁੰਡੇ ਦੇ ਵਾ ਫੋਟੋ ਵੀ ਕਰਵਾਉਂਦੀ ਆ। ਕਹਿ ਕੇ ਤਨਹਾਰੀ ਟੰਗ ਲਈ। ਬਦਲਾ ਲੈ ਨੂੰ ਕਿਸ਼ਨੇ ਦਾ ਅੱਜ ਜੇ ਤੈਨੂੰ ਮਾਰ ਮੁਕਾਵਾ। ਗੱਲ ਸੁਣ ਲੈ ਮੇਰੀ ਓਏ, ਹੁੰਦੇ ਵੀਰ ਵੀਰਾਂ ਦੀਆਂ ਬਦਲਾ ਲੈ ਨੂੰ ਕਿਸ਼ਨੇ ਦਾ ਅੱਜ ਜੇ ਤੈਨੂੰ ਮਾਰ ਮੁਕਾਵਾ। ਗੱਲ ਸੁਣ ਲੈ ਮੇਰੀ ਓਏ, ਹੁੰਦੇ ਯਾਰ ਯਾਰਾਂ ਦੀਆਂ ਅੱਜ ਰੋਣਾ ਕੁੱਤਿਆਂ ਨੇ ਅੱਜ ਰੋਣਾ ਕੁੱਤਿਆਂ ਨੇ ਜਦੋਂ ਮੈਂ ਝੂਠ ਸਕੇ ਦੀ ਮੈਂ ਕਰੰਡੀਆਂ ਟੋਕਰੀਆਂ ਬਾਹਰ ਨੇ ਕਹਿ ਕੇ ਬਨਾਲੀ ਟਾਲੀ। ਕਰੰਡੀਆਂ ਟੋਕਰੀਆਂ ਬਾਹਰ ਨੇ ਕਹਿ ਕੇ ਬਨਾਲੀ ਟਾਲੀ। ਕਰੰਡੀਆਂ ਟੋਕਰੀਆਂ ਕਰੰਡੀਆਂ ਟੋਕਰੀਆਂ ਬਾਹਰ ਨੇ ਕਹਿ ਕੇ
ਹੁੰਦਾ ਏ ਕਰਦਾ ਏ ਮਾਰ ਬੜੀ ਉਹ ਸਾਡੇ ਤੋਂ ਝੂਠੇ ਬੰਦੇ ਖਾਂਦੇ ਨੇ ਖਾਰ ਬੜੀ ਸੂਲਾ ਦੇ ਤਿੱਖੀਆਂ ਹੁੰਦੀਆਂ ਸੂਲਾ ਦੇ ਤਿੱਖੀਆਂ ਹੁੰਦੀਆਂ ਸੂਲਾ ਦੇ ਤਿੱਖੀਆਂ ਹੁੰਦੀਆਂ ਸੂਲਾ ਦੇ ਤਿੱਖੀਆਂ ਹੁੰਦੀਆਂ ਇਸੇ ਲਈ ਘੁੰਮਦੀਆਂ ਨੇ ਗੱਲਾਂ ਦੇ ਸੱਚੀਆਂ ਕਰਦੇ ਗੱਲਾਂ ਦੇ ਸੱਚੀਆਂ ਸਾਡੇ ਤੋਂ ਝੂਠੇ ਬੰਦੇ ਖਾਂਦੇ ਖਾਰ ਬੜੀ ਸੱਚ ਤਾਂ ਸੱਚ ਹੁੰਦਾ ਏ ਕਰਦਾ ਏ ਮਾਰ ਬੜੀ ਉਹ ਸਾਡੇ ਤੋਂ ਝੂਠੇ ਬੰਦੇ ਖਾਂਦੇ ਖਾਰ ਬੜੀ ਸੂਲਾ ਦੇ ਤਿੱਖੀਆਂ ਹੁੰਦੀਆਂ ਸੂਲਾ ਦੇ ਤਿੱਖੀਆਂ ਹੁੰਦੀਆਂ ਸੂਲਾ ਦੇ ਤਿੱਖੀਆਂ ਹੁੰਦੀਆਂ ਸੂਲਾ ਦੇ ਤਿੱਖੀਆਂ ਹੁੰਦੀਆਂ ਇਸੇ ਲਈ ਘੁੰਮਦੀਆਂ ਨੇ ਗੱਲਾਂ ਦੇ ਸੱਚੀਆਂ ਕਰਦੇ ਝੂਠੇ ਦੇ ਨਾਲ ਲਿਹਾਜ਼ਾ ਝੂਠੇ ਦੇ ਨਾਲ ਲਿਹਾਜ਼ਾ ਝੂਠੇ ਦੇ ਨਾਲ ਲਿਹਾਜ਼ਾ ਝੂਠੇ ਦੇ ਨਾਲ ਲਿਹਾਜ਼ਾ ਸਾਥੋਂ ਨਹੀਂ ਚੁਗਦੀਆਂ ਨੇ ਗੱਲਾਂ ਦੇ ਸੱਚੀਆਂ ਕਰਦੇ ਤੁਹਾਨੂੰ ਤਾਂ ਚੁਗਦੀਆਂ ਨੇ ਗੱਲਾਂ ਦੇ ਸੱਚੀਆਂ ਕਰਦੇ ਤੁਹਾਨੂੰ ਤਾਂ ਚੁਗਦੀਆਂ ਨੇ ਗੱਲਾਂ ਦੇ ਸੱਚੀਆਂ ਕਰਦੇ ਜੋੜੀ ਉੱਤੇ ਬੜਾ ਆਉਂਦਾ ਸੀ ਨਜ਼ਾਰਾ ਜਿੱਤੀ ਲੋੜੀ ਉੱਤੇ ਬੜਾ ਆਉਂਦਾ ਸੀ ਨਜ਼ਾਰਾ ਉਹ ਜਿੱਤੀ ਜੋੜੀ ਉੱਤੇ ਬੜਾ ਆਉਂਦਾ ਸੀ ਨਜ਼ਾਰਾ ਆਉਂਦਾ ਸੀ 85 ਦੇ ਨੱਬੀ ਗੋਰੇ ਰੰਗ ਨੇ ਰੰਗਦਾ ਕਾਲੀ ਦੇ ਵਿੱਚ ਲੱਗੀ ਗੋਰੇ ਰੰਗ ਨੇ ਰਗੜਦਾ ਕਾਲੀ ਦੇ ਵਿੱਚ ਕੱਢੀ ਗੋਰੇ ਰੰਗ ਨੇ ਰੰਗਦਾ ਕਾਲੀ ਦੇ ਵਿੱਚ ਲੱਗੀ ਗੋਰੇ ਰੰਗ ਨੇ ਰਗੜਦਾ ਠੋਕ ਕੇ ਬਹਿਰ ਵੇ ਹੁੰਦੇ ਸਰਦਾਰਾਂ ਇੱਕ ਠੋਕ ਕੇ ਬਹਿਰ ਵਿਆਉਂਦੇ ਸਰਦਾਰਾਂ ਦੇ ਇੱਕ ਠੋਕ ਕੇ ਬਹਿਰ ਵਿਆਉਂਦੇ ਸਰਦਾਰਾਂ ਡੈਡਾ ਗਿਆ ਡੈਡੇ ਕੋ ਚੱਲ ਜਾ ਡੈਡੀ ਕੋ ਥੋੜਾ ਲੱਗਣਾ ਪਿੱਛੇ ਕਦੇ ਵਾਰ ਨੂੰ ਕਰਦੇ ਨਾ ਓ ਯਾਰੀ ਤੂੰ ਦਾ ਮੋਛਾ ਦੁਨੀਆ ਕੋਲੋਂ ਡਰਦੇ ਅੱਖੀ ਬੰਦੇ ਪਿੱਛੇ ਪਿੱਛੇ ਕਦੇ ਵਾਰ ਨੂੰ ਕਰਦੇ ਨਾ ਯਾਰੀ ਤੂੰ ਦਾ ਮੋਛਾ ਦੁਨੀਆ ਕੋਲੋਂ ਡਰਦੇ ਨਾ ਯਾਰ ਦੀ ਖਾਤਰ ਪਰਖੇ ਜਾਂਦੇ ਜਿਗਰੇ ਯਾਰਾਂ ਇੱਕ ਠੋਕ ਕੇ ਬਹਿਰ ਵਿਆਉਂਦੇ ਸਰਦਾਰਾਂ ਦੇ ਇੱਕ ਠੋਕ ਕੇ ਬਹਿਰ ਵਿਆਉਂਦੇ ਸਰਦਾਰਾਂ ਦੇ
ਤੀਰ ਕਮਾਨਾਂ ਤੋਂ ਆ ਸੱਚੇ ਬੰਦੇ ਮੁਕਰਦੇ ਨਹੀਂ ਇਹ ਕਦੇ ਜਵਾਨਾਂ ਤੋਂ ਆ ਵਾਪਸ ਕਦੇ ਨਹੀਂ ਮੁੜਦੇ ਨਿਕਲੇ ਤੀਰ ਕਮਾਨਾਂ ਤੋਂ ਉਹ ਸੱਚੇ ਬੰਦੇ ਮੁਕਰਦੇ ਨਹੀਂ ਇਹ ਕਦੇ ਜਵਾਨਾਂ ਤੋਂ ਆ ਜੋਗੀ ਸੰਤ ਫਕੀਰ ਕਿਸੇ ਦਾ ਬੁਰਾ ਟਿਕਾਉਂਦੇ ਨਾ ਸ਼ੇਰ ਤੇ ਜੱਟ ਕਦੇ ਵੀ ਤੀਰ ਚਲਾਉਂਦੇ ਸੀ ਆਖਰ ਮੋਖ ਲੱਗੇ ਲਿਆ ਕਿਤੇ ਨਜ਼ਰੀ ਆਉਂਦੇ ਨਾ ਆਸ਼ਕ ਜੋ ਤੇ ਉੱਲੂ ਚਿੱਟੇ ਚਾਨਣ ਚਾਉਂਦੇ ਨਾ ਆਸ਼ਕ ਜੋ ਤੇ ਉੱਲੂ ਚਿੰਨੋ ਚਾਨਣ ਚਾਉਂਦੇ ਨਾ ਆਸ਼ਕ ਜੋ ਤੇ ਉੱਲੂ ਚਿੰਨੋ ਚਾਨਣ ਚਾਉਂਦੇ ਨਾ ਆ ਫੜ ਕੇ ਕਰ ਇੱਥੇ ਨਹੀਂ ਕਹਿੰਦੇ ਉੱਥੇ ਚੱਲ ਪਿੱਛੇ ਥੋੜਾ ਥੋੜਾ ਪਿੱਛੇ ਦੋ ਕੜੀਆਂ ਕਿਤੇ ਰਹਿ ਕੇ ਰੱਬ ਦਾ ਨਾਮ ਨਹੀਂ ਜਪਿਆ ਅੰਤ ਸਮੇਂ ਤੇ ਨਿਬੜਾ ਪੈਸੇ ਕਮਿਓ ਆਉਂਦੇ ਨਾ ਆਸ਼ਕ ਤੋਂ ਤੇ ਉੱਲੂ ਕਿਲੋ ਚਾਹੁੰਦੇ ਆ ਆਸ਼ਕ ਤੋਂ ਤੇ ਉੱਲੂ ਕਿਲੋ ਚਾਹੁੰਦੇ ਆ ਆਸ਼ਕ ਤੋਂ ਤੇ ਉੱਲੂ ਕਿਲੋ ਚਾਹੁੰਦੇ ਨਾ ਹੁੰਦੇ ਪੈਰ ਪਾਏ ਜਦ ਰੌਲਾ ਟਿਕਟੋਂ ਬਿਨ ਸਫਰ ਨਾ ਕਰੀ ਲਾਠੀ ਦੇ ਨਾਲ ਨਾ ਲੜੀ ਟਿਕਟੋਂ ਬਿਨ ਸਫਰ ਨਾ ਕਰੀ ਲਾਠੀ ਦੇ ਨਾਲ ਨਾ ਪਿਆਲੀ ਸੇਵਾ ਵਰਗੀ ਛੁੱਟੀ ਕਦੇ ਟਾਂਗੇ ਨਾ ਪਾਈਏ ਬਹੁਤਾ ਨਾ ਸੌ ਚੱਲਦਾ ਕੋਈ ਹੋਰ ਨਹੀਂ ਮਾਪਿਆਂ ਦੀ ਸੇਵਾ ਵਰਗੀ ਭਗਤੀ ਕੋਈ ਹੋਰ ਨਹੀਂ ਮਾਪਿਆਂ ਦੀ ਸੇਵਾ ਵਰਗੀ ਭਗਤੀ ਕੋਈ ਹੋਰ ਨਹੀਂ ਮਾਪਿਆਂ ਦੀ ਸੇਵਾ ਵਰਗੀ ਜੱਗ ਦੇ ਬਹਾਰਾਂ ਨੇ ਕੀਤਾ ਬਦਨਾਮ ਯਾਰੀ ਨੂੰ ਹੱਥੋਲੀ ਜੱਟ ਯਾਰਾਂ ਨੇ ਮਾਪਿਆਂ ਨਾਲ ਗੁਜੇ ਪੀਰੀਆ ਜੱਗ ਦੇ ਬਹਾਰਾਂ ਨੇ ਕੀਤਾ ਬਦਨਾਮ ਯਾਰੀ ਨੂੰ ਹੱਥੋਲੀ ਜੱਟ ਯਾਰਾਂ ਨੇ ਪਿਆਰ ਦੇ ਬੀਜ ਬੀਜੀਏ ਹੋ ਰੱਖਣੀ ਕੋਈ ਖਾਰ ਨਹੀਂ ਮਾਪਿਆਂ ਦੀ ਸੇਵਾ ਵਰਗੀ ਭਗਤੀ ਕੋਈ ਹੋਰ ਨਹੀਂ ਮਾਪਿਆਂ ਦੀ ਸੇਵਾ ਵਰਗੀ ਭਗਤੀ ਕੋਈ ਹੋਰ ਨਹੀਂ ਮਾਪਿਆਂ ਦੀ ਸੇਵਾ ਵਰਗੀ
ਭਾਈਏ ਮੂੰਹੋਂ ਜੋ ਨਿਕਲੀਆਂ ਗੱਲਾਂ ਵਾਪਸ ਨਹੀਂ ਆਉਣਗੀਆਂ ਘਰ ਜਾ ਕੇ ਗੌਰ ਕਰ ਲਿਓ ਗੱਲਾਂ ਕਿਵੇਂ ਆਉਣਗੀਆਂ ਘਰ ਜਾ ਕੇ ਗੌਰ ਕਰ ਲਿਓ ਗੱਲਾਂ ਕਿਵੇਂ ਆਉਣਗੀਆਂ ਘਰ ਜਾ ਕੇ ਗੌਰ ਕਰ ਲਿਓ ਮਾਪੇ ਨਾ ਕਦੇ ਰੋਲੀਏ ਕਰਦਾ ਨਾ ਭੇਦ ਖੋਲੀਏ ਖੋਦੀ ਨਾ ਪਾ ਕੇ ਰੋਲੀਏ ਕਰਦਾ ਨਾ ਭੇਦ ਖੋਲੀਏ ਖੋਦੀ ਨਾ ਪਾ ਕੇ ਰੋਲੀਏ ਮਰਜ਼ੀ ਤੋਂ ਕਰਦੀਆਂ ਧੀਆਂ ਇੱਕ ਦਿਨ ਪਛਤਾਉਣਗੀਆਂ ਕਰ ਲਿਓ ਗੱਲਾਂ ਕਮੇ ਆਉਣਗੀਆਂ ਘਰ ਜਾ ਕੇ ਗੌਰ ਕਰ ਲਿਓ ਗੱਲਾਂ ਕਮੇ ਆਉਣਗੀਆਂ ਉਦੋਂ ਪਤਾ ਲੱਗ ਜਾ ਕੇ ਗੌਰ ਕਰ ਲਿਓ ਆਪਣੇ ਘਰ ਵਾਲਾ ਹੁੰਦੀ ਹੈ ਜਿਹੜਾ ਸਾਮ ਮਹਿਸੂਸ ਹੁੰਦਾ ਹੈ ਕਿ ਅਸੀਂ ਕੀ ਕਰਦੇ ਹਾਂ ਕਿਉਂਕਿ ਸਮਾਂ ਇੱਕ ਐਸੀ ਚੀਜ਼ ਹੈ ਜੋ ਆਪਣੇ ਆਪ ਦੱਸ ਦਿੰਦਾ ਇਨਸਾਨ ਨੂੰ ਜਦੋਂ ਉਹਦਾ ਦੌਰ ਚੱਲਦਾ ਹੈ ਅੱਗੇ ਕੀ ਕਹਿੰਦਾ ਹੈ ਮੇਰਾ ਖਿੱਚ Your trophies has been moved from this place to the other stage, and we have set it up the presentation upstairs where you can see Coffs International Stadium. ਤੁਹਾਡੀਆਂ ਟਰੋਫੀ ਦਾ ਜਿਹੜਾ ਉੱਥੇ ਸੈਟਅਪ ਕਰ ਦਿੱਤਾ ਗਿਆ। ਆਓ ਜਿਨ੍ਹਾਂ ਨੂੰ ਟਰੋਫੀਆਂ ਨਹੀਂ ਮਿਲੀਆਂ ਉੱਥੇ ਟਰੋਫੀਆਂ ਲਓ ਤੇ ਆਹ ਖਾਣਾ ਜਿਹੜਾ ਆ ਅਗਲੇ 10 ਮਿੰਟ ਤੱਕ ਜਾਰੀ ਰਹੇਗਾ। ਜ਼ੋਰਦਾਰ ਤਾੜੀਆਂ ਕਲਾਕਾਰਾਂ ਵਾਸਤੇ। ਜੈ ਮਾਤਾ ਦੀ। ਹੁਕਮ ਦਾ ਬੁਲਾਇਆ ਬਲੀਨੇ ਮੁੱਛਾਂ ਵਾਲੀ ਨਾਲ ਸਮੇਂ ਨਾਲ ਕਹਿੰਦੇ ਨੇ ਆ ਜਾਂਦੇ ਚੱਲ ਤੇ ਪੂਰਾ ਆਦਮੀ ਤੇ ਮੁੱਛਾਂ ਵਾਲੀ ਨਾਲ ਸਮੇਂ ਨਾਲ ਕਹਿੰਦੇ ਨੇ ਚੜਾ ਜਾਂਦੇ ਚੱਲ ਉਹ ਕਰੀਬ ਦਾ ਹੱਥ ਦੇ ਜੰਨਾ ਦਾ ਸ਼ਕੀਨ ਅਤੇ ਜੁਮੇ ਬਾਹਰ ਗਈ ਉਹ ਨਾ ਦਾ ਸ਼ਕੀਨ ਅਤੇ ਜੁਮੇ ਬਾਹਰ ਉਹ ਚਿਰ ਨਹੀਂ ਹੋ ਬਚਦਾ ਰੰਨਾ ਦਾ ਸ਼ਕੀਨ ਤੇ ਜੁਮੇ ਬਾਹਰ ਉਹ ਤੇਰੇ ਨਹੀਂ ਹੋ ਬਚਦਾ ਓਏ ਅੰਮ੍ਰਿਤ ਛੱਡ ਕੇ ਨੀ ਭੰਗ ਕਰੀਦਾ ਅੰਮ੍ਰਿਤ ਛੱਡ ਕੇ ਅੰਮ੍ਰਿਤ ਛੱਡ ਕੇ ਨੀ ਭੰਗ ਕਰੀਦਾ ਸੁੱਤੇ ਵਾਲੇ ਬੰਦੇ ਦਾ ਨੀ ਸੰਗ ਕਰੀਦਾ ਅੰਮ੍ਰਿਤ ਛੱਡ ਕੇ ਨੀ ਭੰਗ ਕਰੀਦਾ ਸੁੱਤੇ ਵਾਲੇ ਬੰਦੇ ਦਾ ਨੀ ਸੰਗ ਕਰੀਦਾ ਉਹ ਬੁੱਢੇ ਵਾਲਾ ਇਸ਼ਕ ਕਦੇ ਨਹੀਂ ਜੱਜਦਾ ਹਾਂ ਕਦੇ ਨਹੀਂ ਜੱਜਦਾ ਤੇਰਾ ਨਾ ਰਹੇ ਪਤਾ ਖਾ ਸਾਨੂੰ ਅਜਮਾਲਾ ਵੇ ਹੋ ਕਿੱਥੋਂ